हूँ 10 अगस्त तो कैनेडा गवर्नमेंट ने अनाउंस करता कि जो आईलैट्स 6 ईच की रिक्वायरमेंट हट गई है, ओवरऑल 6 बैंड है तुहाडी फाइल में SPS कैटेगरी अप्लाई किया जा सकता। उस तरह ही PTE ओवरऑल 60 स्कोर यानी किसी बच्चे दे रीडिंग लिसनिंग राइटिंग स्पीकिंग चारों जोड़ के ओवरऑल 60 स्कोर अगर है तो PTE भी हूँ जो SPS कैटेगरी लगेगी फाइल 10 अगस्त तक। मंगलवार या बुधवार ऑनवर्ड तो जिहड़ी फाइल भी IRCC से अपडेट होगी नवे GCP के उनके बच्चे फाइल SPS कैटेगरी लगेगी, चाहे बच्चे के 1.5 है चाहे बच्चे ने PTE किया, दोनों सूरतों के बच्चे फाइल SPS कैटेगरी। ये नहीं डिसाइड कई नहीं कह सकते कि हाँ भी ये इंपैक्ट आने के नाल वीज़ा बहुत लगने हैं, ये जरूर है लगाने वाले स्टूडेंट बहुत ज़्यादा हो जाएंगे और लगाने वाले कंसलटेंट भी बहुत ज़्यादा होंगे। फाइल लगाना इंपॉर्टेंट नहीं है, तुहाडी फाइल SPS लग रही इंपॉर्टेंट नहीं, इंपॉर्टेंट तुहानू वीज़ा मिल रहे। हमेशा ये गल कहते आ रहे हैं कि तुहाडा कोर्स रेलीवेंट होना चाहिए, तुहाडा कॉलेज पब्लिक होना चाहिए, उस तो अलावा तुहाडी फाइल नू सही तरीके नाल बंदे नू प्रजेंट करना आना चाहिए, तो ही तुहानू वीज़ा मिलेगा। अगर मैं तुहानू सोशल मीडिया उत्ते आके ये गल कह दवां TV दे उत्ते आके कि हाँ भी हर एक बच्चा अपलाई कर सकता, नहीं ये गलत है। तुसी फॉर एग्जाम्पल कोई स्टूडेंट है साडे कोलों, उनकी रीसेंट मैरिज हुई है और अपने स्पाउस नाल वीज़ा अपलाई करन दी सोच रहा, आई थिंक तुहानू अपलाई नहीं करना चाहिए क्योंकि वीज़ा ऑफिसर ने वीज़ा रिफ्यूज़ कर दिया। तो हाले बहुत सारे कॉलेजेस January 2024 लिए ओपन है, यानी ओवरऑल 6 नॉट लेस देन 5.5 ना जी SPS कैटेगरी नवी स्ट्रीम फाइल लगाना चाहते हैं ग्रुप तो मिस्टर हनीश उपल जी नाल जो सानू दसनगे कि इस नाल तुहानू किन्ना क सौखा हो जाएगा कैनेडा जाना और केड़ियां-केड़ियां अपडेशंस आईयां ने। सत श्री अकाल सर, लुधियाना लाइव दे शो च तुहाडा बहुत-बहुत स्वागत है। सर बहुत देर तो ना दर्शकों नू सारे व्यूअर्स नू यही इंतजार सी कि जिस तरीके नाल कैनेडा वालों अपडेट्स दा जिक्र किया गया सी कि अपडेट्स आने वालियां ने 10 अगस्त तो अपडेट्स आनियां ने, वो केड़ियां अपडेट्स होणगियां ते हुण फिलहाल जिहड़ा अपडेशन हो चुकियां ने कैनेडा सरकार वालों अपनी वैबसाइट के दस दिता गया, असीं चाहुंदे आ साडे दर्शकों नू उन्हां अपडेट्स बारे दसो कि किस तरीके दीआं अपडेट्स आईआं ने, उन्हां दा की बेनीफिट होण वाला है। देखो मैम, कैनेडा ना शुरू तो एक हॉट डेस्टिनेशन है साडे बाहर जाने लई। स्टूडेंट वीज़ा की अगर गल करो तो बहुत पिछले काफ़ी समय तो अनाउंस हो रहा है कि 10 अगस्त तो IRCC ने यानी कैनेडियन गवर्नमेंट ने अपना जो IELTS और PTE के चेंजेस कर IELTS और PTE की चेंजेस के बहुत सारे स्टूडेंट बैठे से वेट कर रहे थे जिन्हों का कैनेडा जाने का सपना से बट कन्फ्यूजन से कि अपलाई कदों किया जाए। हूँ 10 अगस्त तो कैनेडा गवर्नमेंट ने अनाउंस करता कि जेडे तुहाडा IELTS 6 ईच की रिक्वायरमेंट हट गई है, यानी कि हूँ तुहानू IELTS 6 ईच लैन की लोड़ नहीं, तुहाडे ओवरऑल 6 बैंड है तुहाडी फाइल नू SDS कैटेगरी अपलाई किया जा सकता है। SDS मीन स्टूडेंट डायरेक्ट स्ट्रीम, यानी जिंदे विच वीज़ा दे चांसेस एज कंपेयर टू जनरल बहुत ज़्यादा है। दूसरा जो एक होर चीज़ पॉजिटिव देखने को मिली वो ये हुई कि जोड़ा PTE स्कोर है वो भी हूँ SDS कैटेगरी में आ गया। पहला की सीगा सिर्फ IELTS जी है उही बच्चा SDS जिन्हें 6 ईच है उही SDS फाइल लगाएगा। फॉर एग्जाम्पल किसी बच्चे के 2 मड्यूल 5.5 है, किसी बच्चे के 1 मड्यूल 5 बैंड है, उनकी फाइल में जनरल कैटेगरी से लगाया जाता है। हूँ तुहाडे ओवरऑल 6 है, तुहाडे किसी 1 या 2 या 3 मड्यूल 5.5 तुहाडे ओवरऑल 6 बैंड है, तुहाडी फाइल में SDS लगेगा। उस तरह ही PTE ओवरऑल 60 स्कोर यानी किसी बच्चे के रीडिंग लिसनिंग राइटिंग स्पीकिंग चारों नू जोड़ के ओवरऑल 60 स्कोर अगर है तो PTE भी हूँ जो SDS कैटेगरी लगेगी फाइल 10 अगस्त ऑनवर्ड को। ओके सर, ये तो बहुत ही वधिया गुड न्यूज़ आ उन्होंने दर्शकों लिए, उन्होंने व्यूअर्स लिए जो जाना चाहते सन पर उन्होंने किसी ना किसी तरीके क्योंकि IELTS में बहुत ज़्यादा बच्चे डरते हैं करन तो। जी हुण गल करिए IRCC दे वल्लों तां अपडेशन्स कर दित्तियां गईयां, कॉलेज वल्लों इह एक्सेप्टेबल होवेगा या फिर हजे रुक के होएगा? देखो मैम, इस समय की है ये अपडेशन्स हाले 24 घंटे पहला आई है। ओके, यानी हाले IRCC ने अपने पेज दे उत्ते अपडेट कीता है। हाले भी कैनेडा दे जिहड़े कॉलेजेस हैं मतलब मोर देन 90% कॉलेजेस दी रिक्वायरमेंट उही चली जिहड़ी पहला सी, जिहड़ी पहला सी। आई थिंक सो आने वाले 2 तो 3 हफ्तिया दे विच रिक्वायरमेंट कॉलेजेस और यूनिवर्सिटी चेंज हो जाएगी। ओके, बट क्या जेडे स्टूडेंट इस समय जिंदे ओवरऑल 6 बैंड है, 1 मड्यूल 5.5 बैंड है या 2 मड्यूल 5.5 बैंड है, उन्हें स्टूडेंट लिए हाले कोई ऑप्शन हैगी? यस, उन्हें हाले भी ऑप्शन है। ओके, कुछ कॉलेजेस ने अपनी ऑलरेडी अपग्रेड करता, उन्हें अज भी जो है 6 ओवरऑल बैंड से
ਤੁਹਾਨੂੰ ਆਫਰ ਲੈਟਰ ਬੱਚਿਆਂ ਨੂੰ ਜਨਰੇਟ ਹੋ ਜਾਏਗੀ ਪਬਲਿਕ ਕਾਲਜ ਦੀਆਂ ਔਰ ਯੂਨੀਵਰਸਿਟੀਜ਼ ਦੀਆਂ। ਓਕੇ ਪੀਟੀ ਸਕੋਰ ਦੀ ਅਗਰ ਗੱਲ ਕਰੋ ਪੀਟੀ ਸਕੋਰ ਪਹਿਲਾਂ ਵੀ ਅਸੈਪਟੇਬਲ ਸੀਗਾ ਤਾਂ ਜਿੰਨੇ ਵੀ ਕੈਨੇਡਾ ਦੇ ਪਬਲਿਕ ਕਾਲਜ ਹੈ ਉਹਨਾਂ ਸਾਰਿਆਂ ਦੇ ਵਿੱਚ ਪੀਟੀ ਪਹਿਲਾਂ ਵੀ ਅਸੈਪਟੇਬਲ ਸੀ। ਹੁਣ ਉਹਨਾਂ ਨੂੰ ਐਡਮਿਸ਼ਨ ਲੈਣ ਦੀ ਦਿੱਕਤ ਨਹੀਂ ਹੈ ਬਸ ਉਹਨਾਂ ਦੀ ਫਾਈਲ ਜਿਹੜੀ ਹੈ ਹੁਣ ਐਸਟੀਐਸ ਕੈਟਾਗਰੀ ਚ ਲੱਗੇਗੀ। ਓਕੇ ਸਰ ਜਿਵੇਂ ਕਿ ਨਿਊ ਅਪਡੇਸ਼ਨਸ ਆਈਆਂ ਉਸ ਅਕੋਰਡਿੰਗਲੀ ਜੇ ਫਾਈਲਿੰਗ ਕਰਨੀ ਹੋਵੇ ਬੱਚੇ ਨੇ ਜਿਵੇਂ ਹੁਣ ਆਪਾਂ ਅਪਡੇਸ਼ਨ ਦੇ ਰਹੇ ਹਾਂ ਕੋਈ ਆਉਂਦਾ ਤੁਹਾਡੇ ਕੋਲ ਤੁਸੀਂ ਉਹਨੂੰ ਕਿਸ ਤਰੀਕੇ ਨਾਲ ਡੀਲ ਕਰੋਗੇ ਕਦੋਂ ਸੁਜੈਸਟ ਕਰੋਗੇ ਕਿ ਆਪਣੀ ਫਾਈਲ ਲਗਾਵੇ। ਦੇਖੋ ਆਈਆਰਸੀਸੀ ਨੇ ਅਪਡੇਟ ਕਰਤਾ 10 ਅਗਸਤ ਵਿੱਚ ਯਾਨੀ 10 ਅਗਸਤ ਤੋਂ ਇੰਪਲੀਮੈਂਟੇਸ਼ਨ ਹੈ ਪਰ ਅਗਰ ਅਸੀਂ ਗੱਲ ਕਰੀਏ ਜਿਹੜੀ ਆਈਆਰਸੀਸੀ ਦਾ ਪੋਰਟਲ ਹੈ ਜਿੱਥੋਂ ਅਸੀਂ ਫਾਈਲ ਹਾਈ ਕਮਿਸ਼ਨ ਨੂੰ ਸਬਮਿਟ ਕਰਦੇ ਹਾਂ ਉਸ ਪੋਰਟਲ ਦੇ ਉੱਤੇ ਹਾਲੇ ਤੱਕ ਚੀਜ਼ਾਂ ਅਪਡੇਟ ਹੋਣੀ ਹੈ। ਓਕੇ ਯਾਨੀ ਕਿ ਮੋਸਟ ਹੋਲੀ ਮੰਡੇ ਔਰ ਟਿਊਜ਼ਡੇ ਕੱਲ ਜਾਂ ਪਰਸੋਂ ਦੋ ਦਿਨਾਂ ਦੇ ਵਿੱਚ ਆਈਆਰਸੀਸੀ ਦੀ ਵੈਬਸਾਈਟ ਤੋਂ ਜਦੋਂ ਅਸੀਂ ਫਾਈਲ ਲਗਾਵਾਂਗੇ ਤਾਂ ਨੈਚੁਰਲ ਹੈ ਫਿਲਹਾਲ ਦੀ ਕੜੀ ਕੀ ਚੱਲ ਰਿਹਾ ਕਿ ਉੱਥੇ ਜਦੋਂ ਫਾਈਲ ਲੱਗਦੀ ਹੈ ਤਾਂ ਉਹ ਹਾਲੇ ਵੀ ਨੌਨ ਐਸਟੀਐਸ ਦਿਖਾ ਰਿਹਾ ਬਟ ਮੰਗਲਵਾਰ ਜਾਂ ਬੁੱਧਵਾਰ ਆਨਵਰਡ ਤੋਂ ਜਿਹੜੀ ਫਾਈਲ ਵੀ ਆਈਆਰਸੀਸੀ ਦੇ ਅਪਡੇਟ ਹੋਏਗੀ ਨਵੇਂ ਜੀਸੀਕੇ ਦੇ ਵਿੱਚ ਉਹਦੇ ਵਿੱਚ ਬੱਚੇ ਫਾਈਲ ਐਸਟੀਐਸ ਕੈਟਾਗਰੀ ਲੱਗੇਗੀ ਚਾਹੇ ਬੱਚੇ ਦੇ 21.5 ਹੈ ਚਾਹੇ ਬੱਚੇ ਨੇ ਪੀਟੀ ਕੀਤਾ ਦੋਨੋਂ ਸੂਰਤਾਂ ਤੇ ਬੱਚੇ ਫਾਈਲ ਐਸਟੀਐਸ ਕਰ। ਸਰ ਇਹਦਾ ਇੰਪੈਕਟ ਕੀ ਪਏਗਾ ਜਿਵੇਂ ਹੁਣ ਅਪਡੇਸ਼ਨਸ ਆਈਆਂ ਇਹਦੇ ਨਾਲ ਵੀਜ਼ਾ ਰੇਸ਼ੋ ਵਧੇਗੀ ਜਾਂ ਫਿਰ ਵੀਜ਼ਾ ਰੇਸ਼ੋ ਘਟੇਗੀ? ਦੇਖੋ ਮੈਮ ਹਾਈ ਕਮਿਸ਼ਨ ਨੇ ਵੀਜ਼ਾ ਪ੍ਰੋਫਾਈਲ ਦੇ ਹਿਸਾਬ ਨਾਲ ਦੇਣਾ ਅਸੀਂ ਇਹ ਨਹੀਂ ਡਿਸਾਈਡ ਕਿ ਇਹ ਨਹੀਂ ਕਹਿ ਸਕਦੇ ਕਿ ਹਾਂ ਵੀ ਇਹ ਇੰਪੈਕਟ ਆਉਣ ਦੇ ਨਾਲ ਵੀਜ਼ਾ ਬਹੁਤ ਲੱਗਣੇ ਆ। ਇਹ ਜ਼ਰੂਰ ਹੈ ਲਗਾਉਣ ਵਾਲੇ ਸਟੂਡੈਂਟ ਬਹੁਤ ਜ਼ਿਆਦਾ ਹੋ ਜਾਣਗੇ ਔਰ ਲਗਾਉਣ ਵਾਲੇ ਕਲਸਰਡੈਂਟ ਵੀ ਬਹੁਤ ਜ਼ਿਆਦਾ ਹੋਣਗੇ। ਹੁਣ ਹੁੰਦਾ ਕੀ ਪਿਆ ਕਿ ਪਹਿਲਾਂ ਕੀ ਸੀਗਾ 6 ਈਚ ਵਾਲਾ ਬੱਚਾ ਹੀ ਜ਼ਿਆਦਾਤਰ ਫਾਈਲ ਲਗਾਉਂਦਾ ਸੀਗਾ, ਹੁਣ ਕੀ ਹੈ 2 ਮੋਡਿਊਲ 5.5 ਬੈਂਡ 1 ਮੋਡਿਊਲ 5 ਬੈਂਡ ਦੇ ਨਾਲ ਵੀ ਬੱਚਾ ਅਪਲਾਈ ਕਰੇਗਾ ਯਾਨੀ ਫਾਈਲ ਸਬਮਿਸ਼ਨ ਦਾ ਸਟੇਟਸ ਵਧੇਗਾ, ਜ਼ਿਆਦਾ ਫਾਈਲਾਂ ਲੱਗਣਗੀਆਂ। ਬਟ ਇੰਪੈਕਟ ਵੀਜ਼ੇ ਦਾ ਕਹੀਏ ਤਾਂ ਹਾਈ ਕਮਿਸ਼ਨ ਨੇ ਵੀਜ਼ਾ ਬੱਚੇ ਦੀ ਪ੍ਰੋਫਾਈਲ ਤੇ ਦੇਣਾ। ਅਗਰ ਬੱਚੇ ਦੀ ਪ੍ਰੋਫਾਈਲ ਐਲੀਜੀਬਲ ਹੋਈ ਤਾਂ ਉਹਨੂੰ ਵੀਜ਼ਾ ਮਿਲੇਗਾ, ਅਗਰ ਬੱਚੇ ਦੀ ਪ੍ਰੋਫਾਈਲ ਐਲੀਜੀਬਲ ਨਹੀਂ ਹੋਈ ਉਹਨੂੰ ਵੀਜ਼ਾ ਨਹੀਂ ਮਿਲੇਗਾ। ਕਿਉਂਕਿ ਪ੍ਰੈਕਟੀਕਲੀ ਸਮਝੋ ਪਹਿਲਾਂ ਜਦੋਂ ਅੱਜ ਤੋਂ 10 ਅਗਸਤ ਤੋਂ ਪਹਿਲਾਂ ਅਸੀਂ ਫਾਈਲ ਲਗਾਉਂਦੇ ਸੀ ਉਦੋਂ ਵੀ ਅਸੀਂ ਦੇਖਿਆ ਸੀ ਐਸਟੀਐਸਸੀ ਬਹੁਤ ਜ਼ਿਆਦਾ ਬੱਚਿਆਂ ਦੀ ਵੀਜ਼ਾ ਰਿਫਿਊਜ਼ ਹੁੰਦੇ ਸੀ। ਸਾਡੇ ਕੋਲ ਜਿਹੜੇ ਬੱਚੇ ਆ ਕੇ ਵੀਜ਼ਾ ਅਪਲਾਈ ਕਰਦੇ ਸੀ ਜ਼ਿਆਦਾਤਰ ਬੱਚੇ ਐਸਟੀਐਸ ਹੁੰਦੇ ਸੀ ਔਰ ਜ਼ਿਆਦਾਤਰ ਬੱਚੇ ਜਿਹੜੇ ਐਸਟੀਐਸਸੀ ਉਹ ਰਿਫਿਊਜ਼ਲ ਵਾਲੇ ਹੁੰਦੇ ਸੀ। ਇਟ ਮੀਨਸ ਇਹ ਨਹੀਂ ਹੈ ਕਿ ਐਸਟੀਐਸ ਦੇ ਉੱਤੇ ਵੀਜ਼ਾ ਹੀ ਮਿਲੇਗਾ, ਇਹ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਹਾਡਾ ਐਸਟੀਐਸ ਲੱਗੇ ਤੁਹਾਨੂੰ ਵੀਜ਼ਾ ਹੀ ਮਿਲੇਗਾ। ਪਰ ਥੋੜ੍ਹਾ ਜਿਹਾ ਬੈਕ ਜਾਊਂਗੇ ਤਾਂ ਤੁਹਾਨੂੰ ਸਮਝ ਆਏਗਾ ਕਿ ਐਸਟੀਐਸ ਦੇ ਵਿੱਚ ਵੀ ਰਿਫਿਊਜ਼ਲਸ ਆ ਰਹੀਆਂ ਸੀ। ਬਟ ਹੁਣ ਪ੍ਰੋਫਾਈਲ ਮੈਟਰ ਕਰੇਗੀ ਬੱਚੇ ਦੀ ਪ੍ਰੋਫਾਈਲ ਕਿਸ ਤਰ੍ਹਾਂ ਦੀ, ਪ੍ਰੋਫਾਈਲ ਦੇ ਬੇਸ ਤੇ ਬੱਚੇ ਨੂੰ ਵੀਜ਼ਾ ਗ੍ਰਾਂਟ ਹੋਏਗਾ। ਸਰ ਇੱਥੇ ਅਸੀਂ ਕੁਝ ਕਲੀਅਰ ਕਰਨਾ ਚਾਹੁੰਦੇ ਹਾਂ ਸਟੂਡੈਂਟਸ ਨੂੰ, ਮੈਂ ਕੁਝ ਸਵਾਲ ਪੁੱਛਣਾ ਚਾਹੁੰਦੀ ਹਾਂ ਤੁਹਾਡੇ ਤੋਂ ਤਾਂ ਜੋ ਬੱਚਿਆਂ ਨੂੰ ਕਲੀਅਰ ਹੋ ਜਾਵੇ। ਜਿਵੇਂ ਕਿਸੇ ਦੀ ਓਵਰਆਲ 50% ਹੈ ਬੈਂਡ, ਉਹਦੇ ਓਵਰਆਲ ਜੇ ਕਰੀਏ 6 ਨਹੀਂ ਬਟ ਉਹਦੇ 2 ਬੈਂਡਸ ਆ, 2 ਮੋਡਿਊਲਸ ਵਿੱਚ 5.5 ਨੇ, ਤਾਂ ਫਾਈਲ ਉਹਦੀ ਐਸਟੀਐਸ ਵਿੱਚ ਲੱਗੀ ਹੋਈ ਹੈ, ਉਹਦਾ ਵੀਜ਼ਾ ਆਏਗਾ ਜਾਂ ਫਿਰ ਨਹੀਂ ਆਏਗਾ? ਦੇਖੋ ਮੈਮ, ਜਿਹੜਾ ਤੁਹਾਡਾ ਪਹਿਲਾ ਸਵਾਲ ਹੈ ਬੱਚੇ ਦੇ +2 ਬੱਚੇ ਦੀ ਜੋ ਵੀ ਐਜੂਕੇਸ਼ਨ ਹੈ ਉਹਦੀ 50% ਨੰਬਰ ਹੈ, ਓਵਰਆਲ ਬੈਂਡ 6 ਹੈ, 2 ਮੋਡਿਊਲ 5.5 ਹੈ, ਫਾਈਲ ਯੈਸ ਉਹਦੀ ਐਸਟੀਐਸ ਵਿੱਚ ਲੱਗੇਗੀ, ਇਹ ਨੋ ਡਾਊਟ, ਕਿਉਂਕਿ ਰਿਕੁਆਇਰਮੈਂਟ ਕੈਨੇਡੀਅਨ ਗਵਰਨਮੈਂਟ ਦੀ ਇਹੀ ਆਈ ਹੈ ਕਿ ਓਵਰਆਲ 6 ਚਾਹੀਦੇ। ਬਟ ਦੂਜੇ ਪਾਸੇ ਅਗਰ ਵੀਜ਼ਾ ਆਫੀਸਰ ਨਾਲ ਪੁਆਇੰਟ ਨਾ ਸਮਝੀਏ, ਜਿਸ ਬੱਚੇ ਦੇ ਓਵਰਆਲ 6 ਹੈ, 2 ਮੋਡਿਊਲ 5.5 ਹੈ, 50% ਨੰਬਰ ਹੈ, ਉਹਦੇ ਵੀਜ਼ਾ ਚਾਂਸਸ ਨਹੀਂ ਹੈਗੇ। ਓਕੇ, ਫਾਈਲ ਲਗਾਉਣਾ ਇੰਪੋਰਟੈਂਟ ਨਹੀਂ ਹੈ, ਤੁਹਾਡੀ ਫਾਈਲ ਐਸਟੀਐਸ ਲੱਗ ਰਹੀ ਇੰਪੋਰਟੈਂਟ ਨਹੀਂ ਹੈ, ਇੰਪੋਰਟੈਂਟ ਤੁਹਾਨੂੰ ਵੀਜ਼ਾ ਮਿਲ ਰਿਹਾ। ਜਿਸ ਤਰ੍ਹਾਂ ਸੋਸ਼ਲ ਮੀਡੀਆ ਉੱਤੇ ਆ ਕੇ ਕਲਸਰੈਂਟ ਕਹਿ ਰਿਹਾ ਹੈ ਉਸ ਹਿਸਾਬ ਦੇ ਨਾਲ ਨਹੀਂ ਚੱਲਣਾ ਪਏਗਾ, ਸਾਨੂੰ ਪ੍ਰੋਫਾਈਲ ਸਮਝ ਨਹੀਂ ਪਏਗੀ, ਇਸ ਤਰ੍ਹਾਂ ਦੀ ਪ੍ਰੋਫਾਈਲ ਵੀਜ਼ਾ ਚਾਂਸਿਸ ਮੈਮ ਬਹੁਤ ਘੱਟ ਹੈ। ਓਕੇ ਸਰ, ਜੇ ਕਿਸੇ ਦੇ ਓਵਰਆਲ ਮਤਲਬ ਹਰ ਇੱਕ ਮੋਡਿਊਲ ਦੇ ਵਿੱਚੋਂ 6 ਈਚ ਨੇ, ਉਹਦੀ ਪਰਸੈਂਟੇਜ ਵੀ ਜ਼ਿਆਦਾ ਹੈ ਐਸਟੀਐਸ ਵਿੱਚ ਫਾਈਲ ਲੱਗੀ ਹੈ, ਫਿਰ ਕੀ ਚਾਂਸਿਸ ਨੇ? ਯੈਸ, ਫਿਰ ਵੀਜ਼ਾ ਚਾਂਸਿਸ ਹੈ, ਕਿਉਂਕਿ ਦੇਖੋ ਉਹੀ ਗੱਲ ਕਹਿ ਰਹੇ ਨਾ, ਇੱਕ ਬੇਸਿਕ ਬੈਂਚਮਾਰਕ ਹੈ, ਬੱਚੇ ਦੇ 6 ਈਚ ਹੈ, 50% ਨੰਬਰ ਹੈ, ਉਹਦੇ ਵੀਜ਼ਾ ਚਾਂਸਿਸ ਐਸ ਕੰਪੈਰੀਜ਼ਨ ਟੂ 2 ਮੋਡਿਊਲ 5.5 ਦੇ ਨਾਲ ਫਾਈਲ ਲੱਗਣ ਚਾਂਸਿਸ ਜ਼ਿਆਦਾ ਹੋਣ, ਕਿਉਂ? ਫਾਈਲਾਂ ਦੋਨੋਂ ਹੀ ਐਸਟੀਐਸ ਹੈ, ਫਾਈਲ 2 ਚ 5.5 ਵਾਲਾ ਵੀ ਐਸਟੀਐਸ ਚ ਹੈ, 6 ਈਚ ਵਾਲਾ ਵੀ ਐਸਟੀਐਸ ਹੈ। ਬਟ ਵੀਜ਼ਾ ਆਫੀਸਰ ਕੀ ਦੇਖਦਾ, ਬੱਚੇ ਦੀ ਪਰਸੈਂਟੇਜ ਕੀ ਹੈ, ਵੀਜ਼ਾ ਆਫੀਸਰ ਦੇ ਉਹਨੇ ਆਈਲੈਟਸ ਦੇ ਸਕੋਰ ਕੀ ਹੈ, ਤਾਂ ਆਈ ਥਿੰਕ ਸੋ ਐਸ ਕੰਪੈਰੀਜ਼ਨ ਟੂ ਅਗਰ ਬੱਚਾ 6 ਈਚ ਦੇ ਨਾਲ ਅਪਲਾਈ ਕਰੇਗਾ ਉਹਦੇ ਵੀਜ਼ਾ ਚਾਂਸਿਸ ਜ਼ਿਆਦਾ ਹੋਣਗੇ ਐਸ ਕੰਪੈਰੀਜ਼ਨ 2 ਚ 5.5 ਵਾਲੇ ਬੱਚੇ। ਓਕੇ ਸਰ, ਹੁਣ ਅਸੀਂ ਗੱਲ ਕਰਾਂਗੇ ਪੀਟੀਈ ਦੀ, ਜੇ ਕਿਸੇ ਦੀ ਓਵਰਆਲ ਪਰਸੈਂਟੇਜ 50% ਹੈ ਤੇ ਪੀਟੀਈ ਦੇ ਸਕੋਰ ਹੈ ਜਿਹੜਾ 60 ਹੈ, ਐਸਟੀਐਸ ਦੇ ਵਿੱਚ ਫਾਈਲ ਲੱਗੀ ਹੋਈ ਹੈ, ਫਿਰ ਕਿੰਨੇ ਕੁ ਵੀਜ਼ਾ ਚਾਂਸਿਸ ਨੇ? ਮੈਮ ਉਹੀ ਸੇਮ ਆ ਗਿਆ, ਅਗਰ ਫੋਰ ਐਗਜ਼ਾਮਪਲ ਕਿਸੇ ਬੱਚੇ ਦੇ ਇਹੀ ਅਗਰ ਸਟੂਡੈਂਟ 60 ਪੀਟੀ ਸਕੋਰ ਲੈ ਕੇ ਬੈਠਾ ਹੈ, ਪਰਸੈਂਟੇਜ 50 ਹੈ, ਫਾਈਲ ਉਹਦੀ ਵੀ ਐਸਟੀਐਸ ਲੱਗ ਰਹੀ ਹੈ, ਬਟ ਉਹਦੇ ਵੀਜ਼ਾ ਚਾਂਸਿਸ ਸੇਮ ਹੋਈ ਹੋਣਗੇ, ਵੀਜ਼ਾ ਚਾਂਸਿਸ ਘੱਟ ਹੋਣਗੇ, ਕਿਉਂ? ਕਿਉਂਕਿ ਪ੍ਰੋਫਾਈਲ ਮੈਟਰ ਕਰ ਰਹੀ ਹੈ। ਹੁਣ ਇਸ ਸੂਰਤ ਦੇ ਉੱਤੇ ਕੀ ਹੈ ਕਿ ਵੀਜ਼ਾ ਆਫੀਸਰ ਦੇਦਾ ਬੱਚੇ ਦੀ ਪਰਸੈਂਟੇਜ ਕੀ ਹੈ, ਤਾਂ ਆਈ ਥਿੰਕ ਸੋ ਜਿਹੜੇ ਬੱਚਿਆਂ ਦੀ ਪਰਸੈਂਟੇਜ ਲੋ ਹੈ ਚਾਹੇ ਉਹਨਾਂ ਦੀ ਫਾਈਲ ਐਸਟੀਐਸ ਲੱਗ ਰਹੀ, ਉਹਨਾਂ ਵੀਜ਼ਾ ਚਾਂਸਿਸ ਐਸ ਕੰਪੈਰੀਜ਼ਨ ਟੂ ਘੱਟ ਹੀ ਹੋਣਗੇ, ਬਿਕੋਜ਼ ਲਗਾਉਣ ਵਾਲੇ ਬੱਚੇ ਬਹੁਤ ਜ਼ਿਆਦਾ ਹੋਣਗੇ। ਸਰ ਜਿਵੇਂ ਹੁਣ ਗੱਲ ਕਰੀਏ ਕਿਸੇ ਦੀ ਪਰਸੈਂਟੇਜ ਆ 60% ਆ, ਪੀਟੀ ਸਕੋਰ ਹੈਗਾ 50 ਤੇ
ਕਿਉਂਕਿ 54 ਨਾਟ ਲੈਸ ਦੈਨ 50 ਤੇ ਅਸੀਂ ਵੀਜ਼ੇ ਹਾਸਲ ਕੀਤੇ ਹਾਂ ਪਰ ਦੂਸਰੇ ਪਾਸੇ ਅਗਰ ਗੱਲ ਕਰੀਏ ਕਿ ਬਹੁਤ ਸਾਰੇ ਬੱਚੇ 50% ਦੇ ਨਾਲ ਅਪਲਾਈ ਕਰਦੇ ਆ ਚਾਹੇ ਉਹਨਾਂ ਦੇ 6.5 ਬੈਂਡ ਹੁੰਦੇ ਉਹਨਾਂ ਦਾ ਵੀਜ਼ਾ ਨਹੀਂ ਗ੍ਰਾਂਟ ਹੁੰਦਾ ਤਾਂ ਬੱਚਿਆਂ ਨੂੰ ਇਹ ਸਮਝਣਾ ਪਏਗਾ ਕਿ ਉਹਦੀ ਐਜੂਕੇਸ਼ਨ ਬੜੀ ਇੰਪੋਰਟੈਂਟ ਹੈ ਵੀਜ਼ਾ ਦੇ ਵਿੱਚ ਵੀਜ਼ਾ ਦੇ ਵਿੱਚ ਸਿਰਫ ਤੁਹਾਡਾ ਪੀਟੀ ਆਈਲਟਸ ਕੋਰ ਵੀਜ਼ਾ ਦਾ ਵੀਜ਼ਾ ਆਫੀਸਰ ਤੁਹਾਡੀ ਪੂਰੀ ਪੂਰੀ ਪ੍ਰੋਫਾਈਲ ਨੂੰ ਪੇਸ਼ ਕਰਦੇ ਆ ਤਾਂ ਵੀਜ਼ਾ ਆਫੀਸਰ ਪੂਰੀ ਪ੍ਰੋਫਾਈਲ ਦੇਖ ਕੇ ਤੁਹਾਡਾ ਡਿਸੀਜਨ ਤੁਹਾਨੂੰ ਵੀਜ਼ਾ ਦੇਣਾ ਕਿ ਨਹੀਂ ਦੇਣਾ ਹੁਣ ਵੀਜ਼ਾ ਦੇ ਵਿੱਚ 3-4 ਚੀਜ਼ਾਂ ਇੰਪੋਰਟੈਂਟ ਹੈ ਪਹਿਲੀ ਬੱਚੇ ਦਾ ਕਾਲਜ ਕਿੱਦਾਂ ਦਾ ਕਾਲਜ ਕਿੱਦਾਂ ਦੂਸਰਾ ਬੱਚੇ ਦਾ ਕੋਰਸ ਦੀ ਰੈਲੇਵੈਂਸੀ ਕਿਸ ਤਰ੍ਹਾਂ ਦੀ ਤੀਸਰਾ ਕਿ ਬੱਚੇ ਦਾ ਆਈਲਟਸ ਪੀਟੀ ਸਕੋਰ ਕਿੰਨਾ ਤਿੰਨੋਂ ਚੀਜ਼ਾਂ ਇੰਪੋਰਟੈਂਟ ਹੈ ਅਸੀਂ ਪਹਿਲਾਂ ਵੀ ਅੱਜ ਤੋਂ ਹਮੇਸ਼ਾ ਇਹ ਗੱਲ ਕਹਿੰਦੇ ਆ ਰਹੇ ਹਾਂ ਕਿ ਤੁਹਾਡਾ ਕੋਰਸ ਰੈਲੇਵੈਂਟ ਹੋਣਾ ਚਾਹੀਦਾ ਤੁਹਾਡਾ ਕਾਲਜ ਪਬਲਿਕ ਹੋਣਾ ਚਾਹੀਦਾ ਉਸ ਤੋਂ ਇਲਾਵਾ ਤੁਹਾਡੀ ਫਾਈਲ ਨੂੰ ਸਹੀ ਤਰੀਕੇ ਨਾਲ ਬੰਦੇ ਨੂੰ ਪ੍ਰੈਜ਼ੈਂਟ ਕਰਨਾ ਆਉਣਾ ਚਾਹੀਦਾ ਤਾਂ ਹੀ ਤੁਹਾਨੂੰ ਵੀਜ਼ਾ ਮਿਲੇਗਾ ਤਾਂ ਹੁਣ ਇਹੀ ਹੋਏਗਾ ਓਵਰਆਲ ਕਿ ਲਗਾਉਣ ਵਾਲੇ ਬੱਚੇ ਬਹੁਤ ਜ਼ਿਆਦਾ ਹੋਣਗੇ ਰਿਜ਼ਲਟ ਓਨੇ ਗ੍ਰਾਂਟ ਹੋਣਗੇ ਸਟੂਡੈਂਟ ਜ਼ਿਆਦਾ ਤੋਂ ਜ਼ਿਆਦਾ ਫਾਈਲ ਲਗਾਉਣ ਦੀ ਕੋਸ਼ਿਸ਼ ਕਰੇਗਾ ਸਾਨੂੰ ਇਹ ਸਮਝਣਾ ਕਿ ਸਾਨੂੰ ਕਾਲਜ ਸਰਕਾਰੀ ਮਿਲਣਾ ਚਾਹੀਦਾ ਸਾਨੂੰ ਕੋਰਸ ਰੈਲੇਵੈਂਟ ਮਿਲਣਾ ਚਾਹੀਦਾ ਇਹ ਨਹੀਂ ਕਿ ਅਗਰ ਕੈਨੇਡਾ ਨੇ ਆਪਣਾ ਪੀਟੀ ਆਈਲਟਸ ਸਕੋਰ ਘਟਾਤਾ ਇਟ ਮੀਨਸ ਕੈਨੇਡਾ ਡਿਮਾਂਡ ਬਹੁਤ ਹੈ ਡਿਮਾਂਡ ਕੁਛ ਨਹੀਂ ਹੈ ਉਹਨਾਂ ਨੇ ਅਪਗ੍ਰੇਡ ਕਰਤਾ ਕਿ ਇਹ ਰਿਕੁਆਇਰਮੈਂਟ ਹੁਣ ਐਡ ਆਨ ਕਰਤੀ ਪੀਟੀ ਐਡ ਆਨ ਕਰਤਾ ਆਈਲਟਸ ਓਵਰਆਲ 6 ਨੂੰ ਐਡ ਆਨ ਕਰਤਾ ਯੈਸ ਬਹੁਤ ਸਾਰੇ ਬੱਚੇ ਸੀ ਜਿਹੜੇ ਐਕੈਡਮਿਕ ਸਟਰੋਂਗ ਸੀਗੇ ਬਟ ਆਈਲਟਸ ਦਾ ਸਕੋਰ ਨਹੀਂ ਅਚੀਵ ਕਰ ਪਾ ਰਹੇ ਸੀ ਸਾਡੇ ਕੋਲ ਬਹੁਤ ਸਾਰੇ ਸਟੂਡੈਂਟ ਇਸ ਤਰ੍ਹਾਂ ਦੇ ਆ ਰਹੇ ਜਿਨ੍ਹਾਂ ਦੇ ਪਰਸੈਂਟੇਜ 70-80% ਹੈ ਬਟ ਆਈਲਟਸ ਕਿਸੇ ਕਾਰਨ ਦੇ ਵਿੱਚ ਉਹਨਾਂ ਦਾ ਇੱਕ ਮੋਡਿਊਲ 5.5 ਰਹਿੰਦਾ ਕਦੀ ਰੀਡਿੰਗ ਰਹਿੰਦਾ ਕਦੀ ਰਾਈਟਿੰਗ ਕਦੀ ਲਿਸਨਿੰਗ ਰਹਿ ਜਾਂਦਾ ਓਵਰਆਲ ਉਹਨਾਂ ਦੇ 6 ਹੈ ਜਾਂ 6.5 ਹੈ ਹੁਣ ਉਹਨਾਂ ਲਈ ਇੱਕ ਪੋਜ਼ਿਟਿਵ ਆ ਗਿਆ ਕਿ ਤੁਸੀਂ ਜਿਹੜੀ ਆਪਣੀ ਫਾਈਲ ਨੂੰ ਐਸਟੀਐਸ ਕੈਟੇਗਰੀ ਦਾ ਦੂਸਰੇ ਪਾਸੇ ਪੀਟੀ ਦੇ ਉੱਤੇ ਵੀ ਇਹੀ ਸੀਗਾ ਕਿਉਂਕਿ ਬਹੁਤ ਸਾਰੇ ਬੱਚੇ ਡਰਦੇ ਸੀ ਕਿ ਪੀਟੀ ਦੇ ਨਾਲ ਫਾਈਲ ਲਗਾਵਾਂ ਕੈਨੇਡਾ ਦਾ ਵੀਜ਼ੇ ਨਹੀਂ ਆ ਰਹੇ ਅਸੀਂ ਪਹਿਲਾਂ ਵੀ ਲਗਾਤਾਰ ਵੀਜ਼ੇ ਕਰ ਰਹੇ 54 ਨਾਟ ਲੈਸ ਦੈਨ 50 ਪਲੱਸ 2 ਵਾਲਾ ਬੱਚਾ 58 ਨਾਟ ਲੈਸ ਦੈਨ 54 ਗ੍ਰੈਜੂਏਟ ਵਾਲਾ ਬੱਚੇ ਦੇ ਵੀਜ਼ੇ ਗ੍ਰਾਂਟ ਹੋ ਰਹੇ ਤਾਂ ਆਈ ਥਿੰਕ ਸੋ ਪੀਟੀ ਦਾ ਇੰਪੈਕਟ ਇਹ ਹੈ ਕਿ ਬੱਚੇ ਥੋੜੇ ਕੰਫੀਡੈਂਸ ਵਿੱਚ ਆ ਜਾਣਗੇ ਆਈਲਟਸ ਵਾਲਾ ਬੱਚਾ ਜਿਹੜਾ ਚੰਗੇ ਪਰਸੈਂਟੇਜ ਲੈ ਕੇ ਬੈਠਾ ਸਕੋਰ ਨਹੀਂ ਆ ਰਿਹਾ ਉਹ ਵੀ ਕੰਫੀਡੈਂਸ ਵਿੱਚ ਆ ਜਾਏਗਾ ਬਟ ਦੂਸਰੇ ਪਾਸੇ ਅਗਰ ਗੱਲ ਕਰੀਏ ਕਿ 2-5 ਬੈਂਡ ਵਾਲਾ ਬੱਚਾ ਘੱਟ ਪਰਸੈਂਟੇਜ ਨਾਲ ਅਪਲਾਈ ਕਰੇਗਾ ਆਈ ਥਿੰਕ ਸੋ ਉਹਨੂੰ ਅਪਲਾਈ ਨਹੀਂ ਕਰੇ ਉਹਦਾ ਵੀਜ਼ਾ ਨਹੀਂ ਗ੍ਰਾਂਟ ਹੋਏਗਾ ਓਕੇ ਸਰ ਸਟੂਡੈਂਟ ਲਈ ਤਾਂ ਬਹੁਤ ਪੋਜ਼ਿਟਿਵ ਨਿਊਜ਼ ਆਈ ਹੈ ਇਸ ਤੋਂ ਇਲਾਵਾ ਜੇ ਗੱਲ ਕਰੀਏ ਇਹ ਵੀ ਸੁਣਨ ਨੂੰ ਮਿਲ ਰਿਹਾ ਵੈਬਸਾਈਟ ਤੇ ਕਿ ਲਾਈਕ ਜਿਹੜੇ ਸਟੂਡੈਂਟਸ ਆਪਣੇ ਸਪਾਊਸ ਨੂੰ ਤੇ ਬੱਚਿਆਂ ਨੂੰ ਵੀ ਨਾਲ ਲਿਜਾ ਸਕਦੇ ਨੇ ਇਸ ਵਿੱਚ ਕਿੰਨੀ ਸੱਚਾਈ ਹੈ ਮੈਮ ਦੇਖੋ ਕੈਨੇਡਾ ਵੀ ਸਪਾਊਸ ਵੀਜ਼ਾ ਜਿਹੜਾ ਹੈ ਨਾਲ ਅਪਲਾਈ ਕਰਨ ਦਾ ਕੋਈ ਪਹਿਲਾਂ ਤੋਂ ਵੀ ਰੂਲ ਸੀਗਾ ਸ਼ੁਰੂ ਤੋਂ ਰੂਲ ਹੈ ਤੁਸੀਂ ਨਾਲ ਵੀਜ਼ਾ ਵੀ ਅਪਲਾਈ ਕਰ ਸਕਦੇ ਹੁਣ ਇਹ ਡਿਪੈਂਡ ਕਰਦਾ ਪ੍ਰੋਫਾਈਲ ਦੇ ਉੱਪਰ ਅਗਰ ਮੈਂ ਤੁਹਾਨੂੰ ਸੋਸ਼ਲ ਮੀਡੀਆ ਉੱਤੇ ਆ ਕੇ ਇਹ ਗੱਲ ਕਹਿ ਦਵਾਂ ਟੀਵੀ ਦੇ ਉੱਤੇ ਆ ਕੇ ਕਿ ਹਾਂ ਵੀ ਹਰ ਇੱਕ ਬੱਚਾ ਅਪਲਾਈ ਕਰ ਸਕਦਾ ਨਹੀਂ ਇਹ ਗਲਤ ਹੈ ਪ੍ਰੋਫਾਈਲ ਮੈਟਰ ਕਰਦੀ ਹੈ ਵੀਜ਼ਾ ਆਫੀਸਰ ਅੱਗੇ ਤੁਸੀਂ ਫੋਰ ਐਗਜ਼ਾਮਪਲ ਕੋਈ ਸਟੂਡੈਂਟ ਹੈ ਸਾਡੇ ਕੋਲੋਂ ਉਹਦੀ ਰੀਸੈਂਟ ਮੈਰਿਜ ਹੋਈ ਹੈ ਔਰ ਆਪਣੇ ਸਪਾਊਸ ਦੇ ਨਾਲ ਵੀਜ਼ਾ ਅਪਲਾਈ ਕਰਨ ਦੀ ਸੋਚ ਰਿਹਾ ਆਈ ਥਿੰਕ ਉਹਨੂੰ ਅਪਲਾਈ ਨਹੀਂ ਕਰਨਾ ਚਾਹੀਦਾ ਕਿਉਂਕਿ ਵੀਜ਼ਾ ਆਫੀਸਰ ਨੇ ਵੀਜ਼ਾ ਰਿਫਿਊਜ਼ ਕਰ ਦੇਣਾ ਦੂਜੇ ਪਾਸੇ ਕੋਈ ਕਲਾਇੰਟ ਹੈ ਉਹਦੀ ਮੈਰਿਜ 1 ਸਾਲ ਪੁਰਾਣੀ ਹੈ ਉਹਦੇ ਕੋਲ ਮੈਰਿਜ ਦੇ ਸਾਰੇ ਪ੍ਰੂਫ ਹੈ ਉਹ ਫਾਈਨੈਂਸ਼ੀਅਲੀ ਸਟਰੋਂਗ ਹੈ ਉਹਦੇ ਹਸਬੈਂਡ ਜਾਂ ਜੋ ਵੀ ਉਹਦਾ ਸਪਾਊਸ ਹੈ ਉਹਦੇ ਕੋਲ ਸਾਰੇ ਡਾਕੂਮੈਂਟੇਸ਼ਨ ਕੰਪਲੀਟ ਹੈ ਉਹਦਾ ਵੀਜ਼ਾ ਅਸੀਂ ਨਾਲ ਅਪਲਾਈ ਕਰ ਸਕਦੇ ਹਾਂ ਤੇ ਅਸੀਂ ਵੀਜ਼ੇ ਵੀ ਹਾਸਲ ਕੀਤੇ ਹਾਂ ਤਾਂ ਇਹ ਡਿਪੈਂਡ ਕਰਦਾ ਪ੍ਰੋਫਾਈਲ ਟੂ ਪ੍ਰੋਫਾਈਲ ਹਰ ਇੱਕ ਸਪਾਊਸ ਨਹੀਂ ਅਪਲਾਈ ਕਰ ਸਕਦਾ ਪਰ ਹਾਂ ਯੈਸ ਜਿਹੜਾ ਅਪਲਾਈ ਕਰ ਸਕਦਾ ਉਹਦੀ ਰਿਕੁਆਇਰਮੈਂਟ ਨੂੰ ਸਮਝ ਕੇ ਤੁਸੀਂ ਅਪਲਾਈ ਕਰੋਗੇ ਤੁਹਾਨੂੰ ਵੀਜ਼ਾ ਗ੍ਰਾਂਟ ਹੋ ਜਾਏਗਾ ਓਕੇ ਸਰ ਹੁਣ ਜੇ ਗੱਲ ਕਰੀਏ ਇਨਟੇਕ ਦੀ ਨੈਕਸਟ ਇਨਟੇਕ ਕਿਹੜਾ ਵਾ ਕਦੋਂ ਓਪਨ ਹੈ ਕਦੋਂ ਬੱਚੇ ਅਪਲਾਈ ਕਰ ਸਕਦੇ ਨੇ ਦੇਖੋ ਓਵਰਆਲ 6 ਬੈਂਡ ਦੇ ਨਾਲ ਯਾਨੀ ਜਿਹੜੀ ਲੇਟੈਸਟ 10 ਅਗਸਤ ਤੋਂ ਨਿਊਜ਼ ਆਈ ਹੈ ਕਿ 10 ਅਗਸਤ ਫਾਈਲ ਲਗਾ ਸਕਦੇ ਹੋ ਤਾਂ ਹਾਲੇ ਬਹੁਤ ਸਾਰੇ ਕਾਲਜਸ ਜਨਵਰੀ 2024 ਲਈ ਓਪਨ ਹੈ ਯਾਨੀ ਓਵਰਆਲ 6 ਨਾਟ ਲੈਸ ਦੈਨ 5.5 ਨਾ ਜਿਹੜੀ ਐਸਟੀਐਸ ਕੈਟੇਗਰੀ ਨਵੀਂ ਸਟ੍ਰੀਮ ਵਿੱਚ ਫਾਈਲ ਲਗਾਉਣਾ ਚਾਹੁੰਦੇ ਹੈ ਉਹਨਾਂ ਲਈ ਜਨਵਰੀ 2024 ਓਪਨ ਹੈ ਪੀਟੀ ਦੇ ਨਾਲ ਪਹਿਲਾਂ ਵੀ ਰਿਕੁਆਇਰਮੈਂਟ ਹੋਈ ਸੀ ਕਿ ਹੁਣ ਵੀ ਉਹਨਾਂ ਦੀ ਐਡਮਿਸ਼ਨਸ ਹੋ ਰਹੀਆਂ ਤਾਂ ਤੁਸੀਂ ਜਨਵਰੀ 2024 ਲਈ ਅੱਜ ਵੀ ਐਡਮਿਸ਼ਨ ਕਰਵਾ ਸਕਦੇ ਹੋ ਓਕੇ ਥੈਂਕ ਯੂ ਸੋ ਮਚ ਸਰ ਸਾਡੇ ਵਿਊਅਰਸ ਨੂੰ ਜਾਣਕਾਰੀ ਦੇਣ ਦੇ ਲਈ ਸੋ ਬਹੁਤ ਹੀ ਵਧੀਆ ਅਪਡੇਸ਼ਨਸ ਨੇ ਨਵੀਆਂ ਅਪਡੇਸ਼ਨਸ ਕੈਨੇਡਾ ਸਰਕਾਰ ਵੱਲੋਂ ਕਰ ਦਿੱਤੀਆਂ ਗਈਆਂ ਨੇ ਜੋ ਜਲਦ ਹੀ ਤੁਸੀਂ ਹੈ ਜਿਹੜੇ ਜੇਕਰ ਬਾਹਰ ਜਾਣਾ ਚਾਹੁੰਦੇ ਹੋ ਤੁਹਾਨੂੰ ਦਿੱਕਤ ਆ ਰਹੀ ਹੈ ਆਈਲਟਸ ਵਿੱਚ ਸਕੋਰ ਨਹੀਂ ਲੈ ਪਾ ਰਹੇ ਪੀਟੀ ਹੀ ਕਰਨੀ ਹੈ ਕਿਸ ਤਰੀਕੇ ਦੀ ਜੋ ਵੀ ਕਨਫਿਊਜ਼ਨ ਹੈ ਤੁਸੀਂ ਵਿਜ਼ਨ ਗਰੁੱਪ ਵਿੱਚ ਜਾ ਕੇ ਤੁਸੀਂ ਹਰ ਤਰ੍ਹਾਂ ਦੇ ਆਪਣੇ ਡਾਊਟਸ ਨੂੰ ਕਲੀਅਰ ਕਰ ਸਕਦੇ ਹੋ ਤੇ ਉੱਥੇ ਹਰ ਤਰ੍ਹਾਂ ਦੀ ਕੰਸਲਟੈਂਟ ਹੈ ਜਿਹੜੀ ਤੁਹਾਨੂੰ ਦਿੱਤੀ ਜਾਵੇਗੀ ਅਤੇ ਤੁਸੀਂ ਹੇਠ ਲਿਖੇ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ ਜੋ ਕਿ ਵਿਜ਼ਨ ਗਰੁੱਪ ਦੇ ਚੱਲ ਰਹੇ ਨੇ ਕੋਈ ਵੀ ਗਾਈਡੈਂਸ ਹੈ ਕੋਈ ਵੀ ਸ਼ਿਕਾਇਤ ਹੈ ਕੋਈ ਵੀ ਕੁਐਰੀ ਹੈ ਤੁਸੀਂ ਉੱਥੇ ਜਾ ਕੇ ਆਪਣੇ ਹਰ ਡਾਊਟ ਨੂੰ ਕਲੀਅਰ ਕਰ ਸਕਦੇ ਹੋ